सो मित्रों सब तो पहला हाजरी लवाई हैगी जी जे एंड सी ट्रक लाइनस वाले दे यार्ड दे विच सलमा कैलिफोर्निया राजे वीर ने ते रवि वीर ने हाजरी लवाई है। उस तो बाद फिर मैं थर्ड आया सगा जी बाबे लाइटा नहीं गई अपने ट्रक दियाँ मेरे तो बाद अपने कोल पहुंचे हैगे जी टोरंटो तो ढींडसा साहब उन्हां दे आउंदियां दी वीडियो अपने तो नहीं बनी क्योंकि एकदम ही वीर आ गया सी ते उस तो बाद आए जी अपने बीसी तो बल्ली भाजी बल्ली भाई दा ढींडसा साहब ने ग्रैंड वेलकम कीता सीगा जी। उस तो बाद अपना आया जी एंड दे विच सारां नाल बाद दो बजे दे लागे वीर इंदरप्रीत ते जिस तो बाद थोड़ा चिर फन शन चलिया। हाँ जी सत श्री अकाल जी सारयां नूं, जिदा कि तुहानूं पता ही है जी अज दा ब्लॉग जिहड़ा आ मोस्ट अवेटेड ब्लॉग होगा मेरे हिसाब नाल मेरा, क्योंकि आपां कुछ काम ही इदां दा कर गए हां भी जिहदे करके सारयां नूं बहुत वेट सीगी भी की होया उत्थे ते की कीता किदां किदां इंस्टेंट प्रोग्राम सी कोई प्लैनिंग सी की हिसाब किताब सीगा। सो अज दे ब्लॉग दे विच मैं सारे उहदे उहनां गल्लां दे आंसर करूँगा क्वेश्चनस दे जिहड़े जिहड़े किसी दे मन दे विच भी हैगे आ। सो पहला तां मैं तुहानूं दसदा जी भी ऑलमोस्ट एक वीक हो गया हैगा उस प्रोग्राम नूं ते मैं क्यों नहीं ब्लॉग पाया उहदा रीज़न ये सी एक तां एक दिन का प्रोग्राम जिहड़ा साढ़े चार दिन चलिया उस तो बाद च जिहदा फ्राइडे दुपहर तो शुरू हो के ते मंडे दुपहर तक ऑलमोस्ट प्रोग्राम अपने चले तो उस तो बाद च जी सारे यार बेली चले गए ते उस तो बाद दिल जिहा नहीं लगा एक दो दिन ते फिर तां करके उस तो बाद दो तीन काम सीगे उह करदा रहा ते फिर हुण अज टाइम लगा चलो मैं कहा अज हुण करदे हैगे इहनूं एडिट वी करन नूं टाइम लग जांदा क्योंकि ब्लॉग काफ़ी वड्डा हो जाणा अज दा ते पहलां मैं सोचे दो पार्ट्स दे विच करूँगा पर देखदे हां किद्दां हुंदी आ भी एक पार्ट बनाउणा कि दो बनाउणे आ। सो पहला तां जी मैं तुहानूं दस्सां भी इह जिहड़ा प्रोग्राम सीगा किसी एक बंदे दा नहीं सीगा ना कर ही सकदा कोई एक बंदा जे तुसीं सोचो भी हाँ भी मैं प्रभजोत ने कल्ले ने करता नहीं कल्ले ने नहीं कीता इह सारे भरावां दे साथ दे नाल होया। जे मैं तुहानूं दस्सां भी इनिशियल आइडिया जिहड़ा सीगा ओह सीगा अपने वीर चीमा साहब दा फ्रॉम क्लोवस ते फ्रॉम क्लोवस नहीं फ्रॉम टलेरी चीमा साहब फ्रॉम टलेरी उन्हों का इनिशियल आइडिया सगा मैनू मिले से शायद तुम ब्लॉग देखा होगा काले रंग का पीटर बेल्ट कैसटेक जब मैं टाको खान गया सगा तो उत्थे मैं वीर पहली बार मिले से तो उन्होंने आइडिया सगा भी इदा करिए। उस तो बाद जिहड़ा आइडिया मैं सगा शेयर किया गया राजा वीर अपना हैगा स्टाकटन तो उन्होंने नाल शेयर किया गया उस तो बाद अपना बल्ली वीर बीसी तो उन्होंने जहाँ वाइट पीट आ उन्होंने वाइट पीट न काफ़ी लोगों ने पूछा भी आ वाइट पीट कि तो वह हैगा जी अपने बल्ली संघेड़ा वीर बीसी तो उन्होंने पीट हैगा वाइट उन्होंने गल हुई। उस तो बाद जी अपने सारे जिन्हें भी वीर है टोरंटो तो ढींडसा साहब उन्होंने गल हुई तो करते करते जी मतलब कि कह लो भी सारे की राय अपने जिदा कह लो सलाह हुई तो नतीजा ये निकलिया भी सारे कहते भी हाँ जी इदा कुछ करते हैं आप है ना तो ट्राई करनी चाहिए आ बाकी सिरे चढ़ना नहीं चढ़ना वह परमात्मा की मर्जी होंगी भी ट्राई जरूर करनी चाहिए है ना। चलो अपने सारे वीर सलाह के नाल फिर आप कदम चुकने शुरू किए उस तो बाद जी अपनी गल हुई हैगी जेसन वीर ना जे एंड सी जहाँ यार्ड है जहाँ आप ट्रक खड़े किए उन्होंने गल की मैं भी इदा भी साडा इदा कुछ प्रोग्राम करने का मूड आ तो सानू जगह चाहिए आ तो उन्होंने कह लो भी अपने यार्ड के दरवाजे तो साढ़े लिए खोले खोले नाल उन्होंने साढ़े लिए अपने दिलों के दरवाजे भी खोले तो कह लो भी इदा लगा ਇਹ ਜੁਰਮਾਨਾ ਆਪਣੇ ਘਰਾਂ 'ਚ ਨਹੀਂ ਇੰਨਾ ਮਿਲਦਾ ਜਿੰਨਾ ਉੱਥੇ ਮਿਲਿਆ ਸਾਨੂੰ ਅਤੇ ਬਹੁਤ ਵਧੀਆ ਧੰਨਵਾਦ ਚਰਨਜੀਤ ਸਿੰਘ ਜੀ ਦਾ ਜਿਸਨ ਦੇ ਡੈਡੀ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਅਤੇ ਓਕੇ ਅਤੇ ਪਹਿਲਾਂ ਜੀ ਆਪਣਾ ਪ੍ਰੋਗਰਾਮ ਸੀਗਾ 9 to 5 ਸੈਟਰਡੇ 16 January ਨੂੰ ਅਤੇ ਆਪਾਂ ਮੈਂ ਅਤੇ ਰਾਜੇ ਵੀਰ ਨੇ ਅਤੇ ਰਵੀ ਵੀਰ ਨੇ ਆਪਾਂ ਪਹਿਲਾਂ ਜਾਣਾ ਸੀਗਾ ਉੱਥੇ ਯਾਰਡ ਦੇ ਵਿੱਚ ਜਾ ਕੇ ਆਪਾਂ ਹਿਸਾਬ ਕਿਤਾਬ ਲਾਉਣਾ ਵੀ ਟਰੱਕ ਖੜਾਉਣੇ ਤਾਂ ਕਿੱਦਾਂ ਖੜਾਉਣੇ ਆ ਉਹ ਸਾਰਾ ਹਿਸਾਬ ਕਿਤਾਬ ਜਿਹੜਾ ਲਾਉਣਾ ਸੀਗਾ ਅਤੇ ਉਸ ਕਰਕੇ ਆਪਾਂ ਜੀ ਪਹਿਲਾਂ ਫਰਾਈਡੇ ਚਲੇ ਗਏ ਉੱਥੇ
ਅਤੇ ਫਰਾਈਡੇ ਨੂੰ ਜਿਹੜੀਆਂ ਕੈਨੇਡਾ ਵਾਲੀਆਂ ਸੰਗਤਾਂ ਉਹ ਵੀ ਆ ਰਹੀਆਂ ਸੀ। ਪਹਿਲਾਂ ਆਇਆ ਜੀ ਢੀਂਡਸਾ ਸਾਹਿਬ ਆਏ ਆ, ਉਸ ਤੋਂ ਬਾਅਦ ਬੱਲੀ ਵੀਰ ਆਇਆ, ਅਤੇ ਰਾਤ ਨੂੰ 2 ਵਜੇ ਮੈਨੂੰ ਲੱਗਦਾ ਵੀ ਆਪਣਾ ਇੰਦਰਪ੍ਰੀਤ ਵੀਰ ਆਇਆ ਹੈਗਾ ਟੋਰਾਂਟੋ ਤੋਂ। ਸੋ ਵੇਟ ਕਰਦੇ ਰਹੇ ਆਪਾਂ ਉੱਥੇ ਬੈਠੇ, ਫੰਕਸ਼ਨ ਚੱਲਦਾ ਰਿਹਾ, ਮਿਊਜ਼ਿਕ ਚੱਲਦਾ ਰਿਹਾ ਹੈ ਨਾ, ਅਤੇ ਲੱਗੇ ਰਹੇ ਫੰਕਸ਼ਨ। ਅਤੇ ਜਦੋਂ 2 ਵਜੇ ਵੀਰ ਆਇਆ, ਅਤੇ ਫਿਰ ਉਹ ਆਪਾਂ ਕਹਿੰਦੇ ਵੀ ਚਲੋ ਹੁਣ ਜਾ ਕੇ ਸੌਂਦੇ ਹਾਂ ਵੀ ਸਵੇਰੇ ਟਾਈਮ ਨਾਲ ਉੱਠਣਾ। ਅਤੇ ਉਹ ਵੀਰ ਕਹਿੰਦਾ ਵੀ ਇੱਦਾਂ ਕਿੱਦਾਂ ਜਾਂਦੇ ਹਾਂ, ਹਾਲੇ ਆਪਾਂ ਇੱਥੇ ਭੰਗੜਾ ਪਾਉਣਾ। ਅਤੇ ਆਪਾਂ ਫਿਰ ਉੱਥੇ ਭੰਗੜਾ ਪਾਉਂਦੇ ਰਹੇ 5 ਵਜੇ ਤਾਈਂ, ਮਤਲਬ 5 ਵਜੇ ਤਾਂ ਭੰਗੜਾ ਪਾਉਂਦੇ ਰਹੇ ਤੜਕੇ ਤਾਈਂ। ਉਸ ਤੋਂ ਬਾਅਦ ਆਪਾਂ ਮੋਟਰ ਲਾ ਕੇ ਸੁੱਤੇ, ਮਤਲਬ 5:30 ਵਜੇ ਸੁੱਤੇ ਹੋਵਾਂਗੇ। ਅਤੇ ਆਪਾਂ ਹਾਲੇ ਸੁੱਤੇ ਸੀਗੇ, ਅਤੇ ਜਿਹੜੇ ਵੀਰਾਂ ਨੂੰ ਹੋਰਾਂ ਨੇ ਆਉਣਾ ਸੀਗਾ, ਮੈਨੂੰ ਆਈ ਪਵਿੱਤਰ ਵੀਰ ਦੀ ਕਾਲ ਆਈ ਬੇਕਰ ਸਵੀਟ ਤੋਂ। ਉਹ ਕਹਿੰਦੇ ਵੀ ਬਾਈ ਜੀ ਕਿੱਥੇ ਹੋ? ਮੈਂ ਕਿਹਾ ਜੀ ਹਾਲੇ ਤਾਂ ਅਸੀਂ ਤਾਂ ਸੁੱਤੇ ਪਏ। ਉਹ ਕਹਿੰਦੇ ਤੁਸੀਂ ਸੁੱਤੇ ਹੋ, ਅਸੀਂ ਤਾਂ ਇੱਥੇ ਪਹੁੰਚ ਵੀ ਗਏ ਯਾਰਡ ਦੇ ਵਿੱਚ ਨਾ। ਫਿਰ ਭਰਾਵਾ ਉੱਥੇ ਉੱਠੇ, ਜਦ ਦੇਖਿਆ ਵੀ ਬੰਦੇ ਤਾਂ ਪਹੁੰਚ ਵੀ ਗਏ, ਅਤੇ ਆਪਾਂ ਹਾਲੇ ਸੁੱਤੇ ਪਏ ਹਾਂ ਨਾ। ਅਤੇ ਚਲੋ ਤਿਆਰ ਤਿਉਰ ਹੋ ਕੇ ਉੱਥੇ ਗਏ, ਅਤੇ ਇੱਕ ਮਨ ਦੇ ਵਿੱਚ ਨਾ ਡਰ ਸੀਗਾ। ਡਰ ਇਹ ਸੀਗਾ ਵੀ ਯਾਰ, ਇੱਕ ਤਾਂ ਪਹਿਲੇ ਨੰਬਰ 'ਤੇ ਜਿਹੜਾ ਇਹ ਕੰਮ ਕੀਤਾ ਆਪਾਂ, ਇਹ ਵਾਲਾ ਕੰਮ ਜਿਹੜਾ ਆ, ਇਹ ਮੀਟਅਪ ਜਿਹੜੀ ਆ ਜਾਂ ਫੰਕਸ਼ਨ ਜਿਹੜਾ ਆ, ਮੀਟ ਐਂਡ ਗਰੀਟ ਜਿਹਨੂੰ ਕਹਿੰਦੇ ਆਪਾਂ, ਪਹਿਲੇ ਨੰਬਰ 'ਤੇ ਤਾਂ ਇਹ ਟਰੱਕ ਸ਼ੋਅ ਨਹੀਂ ਆ। ਇਹ ਸੀਗਾ ਇੱਕ ਸਿਰਫ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ ਉਹ ਸੀਗਾ ਪ੍ਰੋਗਰਾਮ। ਅਤੇ ਇੱਕ ਮਨ ਦੇ ਵਿੱਚ ਨਾ ਜਿੱਦਾਂ ਸ਼ੰਕਾ ਜਿਹੀ ਸੀਗੀ, ਸ਼ੰਕਾ ਨਹੀਂ ਕਹਿ ਸਕਦੇ, ਜਿੱਦਾਂ ਹੁੰਦਾ ਯਾਰ ਮਨ ਦੇ ਵਿੱਚ ਤੁਹਾਡੇ ਕਿਤੇ ਨਾ ਕਿਤੇ ਨੈਗੇਟਿਵ ਸੋਚ ਹੁੰਦੀ ਆ ਵੀ ਯਾਰ ਕੋਈ ਚੱਕਰ ਇੱਦਾਂ ਨਾ ਹੋ ਜਾਵੇ ਮੌਸਮ ਨਾਲ, ਕਿਉਂਕਿ ਅੱਜ ਕੱਲ੍ਹ ਮੌਸਮ ਵੀ ਖਰਾਬ ਆ, ਮੌਸਮ ਨਾ ਖਰਾਬ ਹੋਵੇ ਵੀ ਬੰਦੇ ਪਹੁੰਚਣ ਨਾ, ਜਾਂ ਕਿਸੇ ਨੂੰ ਕੋਈ ਪਰਸਨਲ ਪ੍ਰੋਬਲਮ ਨਾ ਆ ਜਾਵੇ ਵੀ ਉਹ ਬੰਦਾ ਨਾ ਪਹੁੰਚੇ, ਅਤੇ ਕਿਸੇ ਕਾਰਨ ਕਰਕੇ ਸਾਡੇ ਜਿਹੜੇ ਟਰੱਕ ਆ ਨਾ ਪਹੁੰਚਣ ਯਾਰਡ ਦੇ ਵਿੱਚ, ਅਤੇ ਸਾਡੇ ਕੋਲ ਨਾ ਪਹੁੰਚਣ, ਅਤੇ ਆਪਣਾ ਪ੍ਰੋਗਰਾਮ ਜਿਹੜਾ ਇੱਕ ਕਿਸਮ ਦਾ ਵਿਸੇਰੇ ਨਾ ਚੜ੍ਹੇ। ਪਰ ਜਦੋਂ ਮੈਂ ਆਪਾਂ ਗੱਡੀ 'ਚ ਬੈਠੇ, 10 ਕੁ ਮਿੰਟ ਦੂਰ ਸੀਗਾ ਮੋਟਰ, ਅਤੇ ਜਦੋਂ ਆਪਾਂ ਉੱਥੇ ਜਾ ਕੇ ਪਹੁੰਚੇ ਹਾਂ, ਅਤੇ ਮੈਂ ਆਪਣੇ ਬੇਕਰ ਸਵੀਟ ਵਾਲੇ ਵੀਰ ਟਰੱਕ ਬੈਕ ਲਾ ਰਹੇ ਸੀਗੇ, ਅਤੇ ਜਦੋਂ ਮੈਂ ਦੇਖੇ ਟਰੱਕ, ਮੈਂ ਇੱਕ ਜਿੱਦਾਂ ਕਹਿ ਲਓ ਵੀ ਇੱਕ ਸਿਰੇ ਤੋਂ ਦੂਜੇ ਸਿਰੇ ਤਾਂ ਨਿਗਾਹ ਮਾਰੀ ਆ, ਅਤੇ ਮੈਨੂੰ ਲੱਗਾ, ਮੈਂ ਕਿਹਾ ਵੀ ਪਰਮਾਤਮਾ ਸ਼ੁਕਰ ਹੈ ਤੇਰਾ, ਅਤੇ ਜਿਹੜਾ ਆਪਾਂ ਪ੍ਰੋਗਰਾਮ ਸੋਚਿਆ ਸੀਗਾ ਉਹ ਪਰਮਾਤਮਾ ਨੇ ਸਿਰੇ ਆਲਮੋਸਟ ਚਾੜ ਦਿੱਤਾ ਸੀਗਾ। ਜਿੱਦਾਂ ਕਹਿ ਲਓ ਵੀ ਉਸ ਟਾਈਮ 'ਤੇ, ਉਸ ਮੌਕੇ 'ਤੇ ਇੰਨੇ ਕੁ ਟਰੱਕ ਉੱਥੇ ਪਹੁੰਚ ਗਏ ਸੀ ਵੀ ਮੈਨੂੰ ਲੱਗਿਆ ਵੀ ਆਪਣਾ ਪ੍ਰੋਗਰਾਮ ਸਫਲ ਹੋ ਗਿਆ। ਪਰ ਖੁਸ਼ੀ ਇਸ ਗੱਲ ਦੀ ਸੀ ਵੀ ਹੋਰ ਟਰੱਕ ਆ ਰਹੇ ਆ ਸਾਡੇ ਕੋਲ ਹਲੇ, ਜਿਹੜੇ ਔਨ ਦਾ ਵੇ ਸੀਗੇ, ਜਿਹਨਾਂ ਦਾ ਪਤਾ ਸੀ 100% ਵੀ ਆ ਰਹੇ ਆ। ਚਲੋ ਗੱਡੀ 'ਚ ਉਤਰੇ ਜੀ, ਅਤੇ ਆਪਣਾ ਚਰਨਜੀਤ ਵੀ ਸਿੰਘ ਜੀ ਆਏ ਜੀ ਮੇਰੇ ਕੋਲ, ਆਏ ਕਹਿੰਦੇ ਵੀ ਮੁੰਡੇ ਰੌਣਕਾਂ ਲਾਤੀਆਂ ਹੈ ਨਾ, ਅਤੇ ਮੈਂ ਬੜਾ ਹੱਸਿਆ ਹੱਸ ਕੇ, ਅਤੇ ਮੈਂ ਕਿਹਾ ਜੀ ਹਲਤੇ ਤਾਂ ਹੋਰ ਆ ਰਹੇ ਆ ਟਰੱਕ, ਰੌਣਕਾਂ ਹਲੇ ਹੋਰ ਲੱਗਣੀਆਂ। ਅਤੇ ਆਪਾਂ ਸੁੱਤੇ ਪਏ ਸੀਗੇ, ਅਤੇ ਜ਼ਿੰਮੇਵਾਰੀ ਜਿਹੜੀ ਸਵੇਰ ਵਾਲੀ ਆ, ਜਿਹੜਾ ਆਪਣੇ ਕੇਟਰਿੰਗ ਵਾਲੇ ਵੀਰ ਜੀ ਮਹਿਰਾ ਸਾਹਿਬ ਨੇ ਆਉਣਾ ਸੀਗਾ, ਉਹਨੇ 7:30-8 ਵਜੇ ਯਾਰਡ ਦੇ ਵਿੱਚ ਆਉਣਾ ਸੀਗਾ। ਅਤੇ ਆਪਾਂ ਤਾਂ ਸੁੱਤੇ ਸੀ ਘੋੜੇ ਵੇਚ ਕੇ, ਅਤੇ ਰਾਜਾ ਵੀਰ ਆਪਣਾ ਸਟਾਕਟਨ ਤੋਂ, ਉਹ ਵੀਰ ਨੇ ਜ਼ਿੰਮੇਵਾਰੀ ਪੂਰੀ ਸਮਝੀ, ਕਿਉਂਕਿ ਬਣਦੀ ਵੀ ਸੀਗੀ ਹੈ ਨਾ ਜ਼ਿੰਮੇਵਾਰੀ, ਉਹਨਾਂ ਦੀ ਵੀ ਬਣਦੀ ਵੀ ਸੀਗੀ, ਅਤੇ ਕਿਉਂਕਿ ਇੱਕ ਬੰਦੇ ਦਾ ਪ੍ਰੋਗਰਾਮ ਨਹੀਂ ਸੀਗਾ, ਸਾਰਿਆਂ ਦਾ ਸਾਂਝਾ ਪ੍ਰੋਗਰਾਮ ਸੀਗਾ। ਸੋ ਉਹ ਸਵੇਰੇ 7:30 ਵਜੇ ਉੱਠ ਕੇ ਯਾਰਡ ਜਾ ਕੇ, ਮਤਲਬ 5:30-5 ਆਪਾਂ ਯਾਰਡ ਆਏ ਹਾਂ, ਉਹ 7:30 ਵਜੇ ਉੱਠ ਕੇ ਯਾਰਡ ਜਾ ਕੇ ਉਹਨਾਂ ਨੇ ਯਾਰਡ ਖੋਲ੍ਹ ਕੇ ਉਹਨਾਂ ਨੂੰ ਸਾਰਾ ਸਮਝਾਇਆ ਵੀ ਇੱਥੇ ਇੱਥੇ ਤੁਸੀਂ ਆਪਣਾ ਰੋਟੀ ਪਾਣੀ ਕਿਹੜਾ ਪਕਾਉਣਾ ਆ, ਅਤੇ ਉਹ ਗਏ ਆ। ਉਸ ਤੋਂ ਬਾਅਦ ਚਲੋ ਜਦੋਂ ਗੱਡੀਆਂ 'ਚ ਉਤਰੇ ਹਾਂ, ਅਤੇ ਮੈਂ ਫਿਰ ਇੱਕ ਗੱਡੀਆਂ ਦੁਆਲੇ, ਟਰੱਕਾਂ ਦੁਆਲੇ ਪਹਿਲਾਂ ਗੇੜਾ ਦਿੱਤਾ, ਸਾਰਿਆਂ ਨੂੰ ਹੈਲੋ ਹਾਏ ਹੋਈ ਹੈ, ਫਿਰ ਗੇੜਾ ਦਿੱਤਾ, ਅਤੇ ਮੈਂ ਤੁਹਾਨੂੰ ਹੁਣ ਉਹ ਨਜ਼ਾਰਾ ਦਿਖਾਉਣਾ ਜਿਹੜਾ ਗੇੜਾ ਦਿੱਤਾ ਸੀਗਾ ਮੈਂ ਉੱਥੇ ਪਹੁੰਚ ਕੇ, ਜੋ ਫਿਰ ਦਿਖਾਉਂਦਾ ਜੀ ਤੁਹਾਨੂੰ ਨਜ਼ਾਰਾ। ਇੱਧਰ ਜੀ ਆਪਣਾ ਰੋਟੀ ਪਾਣੀ ਦਾ ਸਾਰਾ ਪ੍ਰੋਗਰਾਮ ਸੀਗਾ, ਅਤੇ ਆਹ ਆਪਣਾ ਟਰੱਕਾਂ ਦੀ ਲਾਈਨਅਪ ਸ਼ੁਰੂ ਹੋ ਰਹੀ ਆ, ਅਤੇ ਆਹ ਜਿੱਥੇ ਤੱਕ ਕੋਨਾ ਪਈਆਂ ਹੈਗੀਆਂ ਇੱਥੇ ਸਾਰੇ ਟਰੱਕ ਹੀ ਲੱਗਣੇ ਹੈਗੇ ਆ। ਅਤੇ ਜਦੋਂ ਮੈਂ ਪਹੁੰਚਾਂ, ਅਤੇ ਆਹ ਟਰੱਕ ਲਾਈਨਅਪ ਉੱਥੇ ਹੋ ਚੁੱਕੇ ਸੀਗੇ ਜੀ। ਆਹ ਜਿਹੜਾ ਔਰੇਂਜ ਪੀਟ ਆ, ਇਹ ਬੈਕ ਲੱਗ ਰਿਹਾ ਸੀ ਦੈਟ ਟਾਈਮ। ਜਦੋਂ ਮੈਂ ਦੇਖਿਆ ਵੀ ਮੈਂ ਗਿਣਤੀ ਜੀ ਮਾਰੀ, ਮੋਟੀ ਮੋਟੀ, ਤਾਂ ਮੈਨੂੰ ਲੱਗਾ ਵੀ 10 ਟਰੱਕ ਆਪਣੇ ਕੋਲ ਪਹੁੰਚ ਚੁੱਕੇ ਆ। ਅਤੇ ਜਦੋਂ ਆਪਾਂ ਇਹ ਦੇਖੇ ਜੀ 10 ਟਰੱਕ ਖੜ੍ਹੇ, ਅਤੇ ਬਿਲੀਵ ਕਰਿਓ, ਮਤਲਬ ਕਿ ਮੈਂ ਤੁਹਾਨੂੰ ਦੱਸਿਆ ਵੀ ਲੱਗਾ ਮੈਨੂੰ ਵੀ ਹਾਂ ਬਈ ਕਰ ਗਏ ਹੈ ਨਾ, ਜਿਹੜਾ ਕੰਮ ਸੋਚਿਆ ਸੀਗਾ ਸਾਰੇ ਭਰਾਵਾਂ ਨੇ ਰਲ ਮਿਲ ਕੇ ਸੋਚਿਆ ਸੀਗਾ ਕੁਛ ਕਦਮ ਚੱਕਣਾ ਇੱਦਾਂ ਦਾ ਵੀ ਹਾਂ ਵੀ ਠੀਕ ਆ। ਅਤੇ ਉਹ ਆਪਾਂ ਜਿਹੜਾ ਕਦਮ ਆ ਚੱਕਿਆ ਸੀਗਾ, ਅਤੇ ਵਾਹਿਗੁਰੂ ਦੀ ਮਿਹਰ ਨਾਲ ਉਹ ਆਪਣਾ ਜਿਹੜਾ ਕਦਮ ਹੈਗਾ ਜੀ ਸਹੀ ਚੱਕਿਆ। ਜਿਵੇਂ ਜਿਵੇਂ ਦਿਨ ਚੜ੍ਹਦਾ ਗਿਆ ਜੀ, ਉਵੇਂ ਉਵੇਂ ਟਰੱਕ ਸਾਡੇ ਕੋਲ ਪਹੁੰਚਦੇ ਗਏ ਇੱਕ ਇੱਕ ਕਰਕੇ, ਅਤੇ ਰੌਣਕ ਮੇਲਾ ਸੋਹਣਾ ਹੋ ਰਿਹਾ ਸੀ, ਖੁਸ਼ੀਆਂ ਵੱਧ ਰਹੀਆਂ ਸੀ ਮਨ ਦੇ ਵਿੱਚ, ਚਾਅ ਜਿਹਨੂੰ ਕਹਿ ਦਿੰਦੇ ਆਪਾਂ, ਅਤੇ ਕਿਉਂਕਿ ਇੱਕ ਤਾਂ ਲੌਂਗ ਨੋਸ ਸੀ ਸਾਰੇ। ਇੱਧਰ ਜੀ ਆਪਣਾ ਚੱਲ ਰਿਹਾ ਹੈਗਾ ਲੰਗਰ ਪਾਣੀ ਪ੍ਰਸ਼ਾਦਾ, ਨਾਲ ਗਜਰੇਲਾ ਵੀ ਹੈਗਾ ਜੀ ਕਿਸੇ ਨੇ ਖਾਣਾ ਤਾਂ, ਮਤਲਬ ਕਿ ਜੀ ਕਹਿ ਲਓ ਵੀ ਇੱਕ ਟਰੱਕ ਮੀਟ ਨਹੀਂ ਕਹਿ ਸਕਦੇ ਆਪਾਂ ਇਹਨੂੰ, ਇੱਕ ਕਿਸਮ ਦਾ ਕੋਈ ਗੈਟ ਟੂਗੈਦਰ ਫੰਕਸ਼ਨ, ਮੀਟ ਐਂਡ ਗ੍ਰੀਟ ਹੈ ਨਾ, ਲਾਈਕ ਕਈ ਕੁਛ ਹੀ ਆ ਯਾਰ, ਲਾਈਕ ਫੂਡ ਟਰੱਕਸ ਐਂਡ ਮਿਊਜ਼ਿਕ ਹੈ ਨਾ ਸਾਰਾ ਕੁਛ।
राजा भाई, मैं रवि भाई ढींडसा साहब फ्रॉम कनेडा, बल्ली भाई फ्रॉम कनेडा, सुख भाई फ्रॉम फ्रेजनो, रंधावा साहब फ्रॉम कलोबिस, येलो पीट पवित्र सिंह फ्रॉम बेकरसफील्ड, ऑरेंज पीट फ्रॉम बेकरसफील्ड, हर कमल वीर फ्रॉम सैक्रामेंटो, फ्लैट टॉप ट्रक भाई जी का, तो चीमा साहब ब्लैक पीट, आइडिया जिहड़ा सीगा चीमा साहब दा सीगा। ते आ इधर आ गया जी अपना परपल W900, ये हैगा जी अपने निजर वीर दा, आ हैगा जी पाले भाई दा ट्रक फ्रॉम स्टॉकटन, ते आ पाले भाई दा दूजा ट्रक, ते ये अज जी अपनी हुण कह लो भी इहनू शो नहीं कह सकदे आपां, ये हैगा जी अपना यार बेली बन बन टोलियां, ते ये अपना हैगा आ एक किस्म का जी ट्रक मीट, तो अपना गैट टूगैदर यार बेली सारे, जिदा कह लो भी यार इंटरनेट के थ्रू, मोस्टली इंटरनेट के थ्रू यार दोस्त बने ने, ते आज बड़ी कह लो भी टाइम बाद बड़े प्लानिंग दे बाद बड़ा कुछ कह लो भी जको तको इदा नहीं उदा नहीं कर करके आज जिहड़ा अपना प्रोग्राम जिहड़ा सिरे चढ़ गया, ते बाबे दी मेहर नाल जी टर्नआउट बहुत वधिया हो गया। हाँ अपने भरा खड़े ने नाल इधर, राजा भाजी, पाल भाजी ढींडसा साहब फ्रॉम कनेडा, बल्ली भाजी, पाल वीरा, ते इधर अपना जी चल रहा लंगर पानी, आ भी अपने बंदे ही है वीर अपने भरा अपने, ते आ लंगर पानी चल रहा जी इधर, मतलब कि कह लो भी एक छोटे ब्याह जिन्ना प्रोग्राम करता अज कोई माड़े ब्याह जिन्ना कह लो जिन्हों कह दें, एक यार किसी ने दिखाने लिए नहीं किया गया, यह सिर्फ अपने जिदा कह लो भी जोड़े यार दोस्त इंटरनेट के थ्रू, जिदा हम ढींडसा साहब है पहली बार मिले उन्होंने मैं, तो राजे भाई हुणी अपने बल्ली भाई हुणां नूं पहली बार मिले आ, बहुत बंदे इदा आ जोड़े एक दूजे को पहली पहली बार मिले आ, तो वह जोड़ा है काम सिर्फ एक दूजे मिलता, तो दूजे नंबर से चलो जी अत कराई आ जी टॉल बनती है वह तो बननी बननी है ना, तो आ प्रोग्राम है मित्रों अज अपना, बाकी शाम हले प्रोग्राम होर चलना है, कल का प्रोग्राम चलन दिया, कल रात बंदे बहुत शुगर मेला किया रात 5 बजे सवेरे 5 बजे गए 9 बजे उठ के फिर आ गए थे, ट्रक मीट गेट टूगैदर ब्याह आ किसी का की आ
ਜਦੋਂ ਸਾਰੀਆਂ ਗੱਡੀਆਂ ਉੱਥੇ ਪਹੁੰਚ ਗਈਆਂ ਜੀ, ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਨੈਕਸਟ ਪ੍ਰੋਗਰਾਮ ਸੀਗਾ ਜੀ, ਉਹ ਸੀਗਾ ਚਾਹ ਪਾਣੀ ਦਾ। ਤਾਂ ਚਲੋ ਨਾਲ ਨਾਲ ਚੱਲੀ ਜਾਂਦਾ, ਜਿੱਦਾਂ ਜਿੱਦਾਂ ਵੀਰ ਆਪਣੇ ਆ ਰਹੇ ਸੀ ਉੱਦਾਂ ਉੱਦਾਂ ਚਾਹ ਪਾਣੀ ਦਾ ਪ੍ਰੋਗਰਾਮ ਚੱਲੀ ਜਾ ਰਿਹਾ ਸੀਗਾ। ਉਸ ਤੋਂ ਬਾਅਦ ਜੀ ਫਿਰ ਸਾਰਿਆਂ ਨੇ ਕੀ ਕੀਤਾ ਜੀ, ਸਾਰਿਆਂ ਨੇ ਇੱਕ ਦੂਜੇ ਦੇ ਟਰੱਕ ਚੈੱਕਆਊਟ ਕੀਤੇ, ਕੀ ਕਸਟਮਾਈਜੇਸ਼ਨ ਹੈਗੀਆਂ, ਕੀ ਕੀਤਾ, ਕਿੱਥੋਂ ਸਮਾਨ ਲਿਆ, ਕਿੱਥੋਂ ਲਵਾਇਆ, ਹੈ ਨਾ, ਸਾਰੀ ਇਨਫੋਰਮੇਸ਼ਨ ਇੱਕ ਦੂਜੇ ਨਾਲ ਸ਼ੇਅਰ ਕੀਤੀ ਗਈ। ਅਤੇ ਉਸ ਤੋਂ ਬਾਅਦ ਜੀ ਫਿਰ ਕਹਿ ਲਓ ਵੀ ਗੱਲਾਂ ਬਾਤਾਂ ਚੱਲੀਆਂ ਕਾਫੀ, ਹੈ ਨਾ। ਸ਼ੁਕਲ ਮੇਲਾ ਜਿੱਦਾਂ ਕਹਿ ਲਓ ਵੀ ਇੱਕ ਮਹਿਫਲ ਲੱਗਦੀ ਹੁੰਦੀ ਆ, ਮਹਿਫਲਾਂ ਲੱਗੀਆਂ ਟਰੱਕਾਂ ਦੇ ਮੋਹਰੇ ਖੜ ਕੇ, ਬੜਾ ਵਧੀਆ ਪ੍ਰੋਗਰਾਮ ਚੱਲਿਆ, ਜਿੱਦਾਂ ਬੰਦੇ ਬਹੁਤ ਹੋ ਗਏ ਸੀਗੇ, ਇਸ ਕਰਕੇ 3-4 ਢਾਣੀਆਂ ਬਣ ਗਈਆਂ, ਜਿੱਦਾਂ ਸ਼ੁਕਲ ਮੇਲਾ ਚੱਲਿਆ ਜੀ ਪੂਰਾ, ਹੈ ਨਾ। ਉਸ ਤੋਂ ਬਾਅਦ ਜੀ ਫਿਰ ਕੁਝ ਕੁ ਮੈਂ ਡਰੋਨ ਦੇ ਸ਼ਾਰਟਸ ਲਏ, ਉਹ ਡਰੋਨ ਦੇ ਸ਼ਾਰਟਸ ਜਿਹੜੇ ਆ ਹੁਣ ਮੈਂ ਅਪਲੋਡ ਵਿੱਚ ਪਾਉਣਾ ਐਡ ਕਰਦਾ, ਅਤੇ ਤੁਸੀਂ ਦੇਖਿਓ ਉਹਨਾਂ ਨੂੰ। ਆਪਣੇ ਕੋਲ ਟੋਟਲ ਮੇਰੇ ਹਿਸਾਬ ਨਾਲ 15 ਟਰੱਕ ਹੋ ਗਏ ਸੀਗੇ, ਜਿਨ੍ਹਾਂ ਦੇ ਵਿੱਚ 14 ਪੀਟਰਬਿਲਟ 379 ਐਂਡ 389 ਸੀਗੇ, ਅਤੇ ਇੱਕ W900 ਕੈਨਵਰਥ ਟਰੱਕ ਸੀਗਾ। ਅਤੇ ਪਹਿਲੇ ਨੰਬਰ 'ਤੇ ਤਾਂ ਇਹ ਇੱਕ ਲੌਂਗ ਨੋਜ਼ ਮੀਟ ਸੀ, ਇੱਕ ਪੀਟਰਬਿਲਟ ਮੀਟ ਨਹੀਂ ਕਹਿ ਸਕਦੇ ਆਪਾਂ, ਲੌਂਗ ਨੋਜ਼ ਮੀਟ ਸੀ। ਲੌਂਗ ਨੋਜ਼ ਟਰੱਕ ਉਹੀ ਆਉਂਦੇ ਨੇ ਜਿੱਦਾਂ ਕੱਲ੍ਹ ਵੀ W900 ਹੋ ਗਿਆ, 389, 379, 359, ਇੱਕ ਅੱਜ ਕੱਲ੍ਹ ਕੈਨਵਰਥ ਨੇ ਨਵਾਂ ਟਰੱਕ ਕੱਢਿਆ ਆ W990, ਉਹ ਵੀ ਲੌਂਗ ਨੋਜ਼ ਹੀ ਆ, ਪਰ ਆਪਣੇ ਕਿਸੇ ਵੀ ਵੀਰ ਕੋਲ ਹੈ ਨੀਗਾ ਉਹ ਟਰੱਕ, ਹੈ ਨਾ। ਸੋ ਇਹ ਲੌਂਗ ਨੋਜ਼ ਟਰੱਕਾਂ ਦੀ ਮੀਟ ਸੀਗੀ, ਮੀਟ ਐਂਡ ਗ੍ਰੇਡ। ਬਾਕੀ ਰੱਬ ਸੁੱਖ ਰੱਖੇ, ਜੇ ਕਿਤੇ ਮੌਕਾ ਮਿਲਿਆ ਸਾਰੇ ਭਰਾਵਾਂ ਰਲ ਕੇ ਆਪਾਂ ਕੋਈ ਹੀਲਾ ਕੀਤਾ ਅਤੇ ਸ਼ੋਅ ਵਗੈਰਾ ਵੀ, ਟਰੱਕ ਸ਼ੋਅ ਵਗੈਰਾ ਵੀ ਕਰਾਂਗੇ, ਪਰਮਾਤਮਾ ਨੂੰ ਜੋ ਮਨਜ਼ੂਰ ਹੋਇਆ। ਅਤੇ ਜੇ ਉਦੋਂ ਨੂੰ ਮੌਕਾ ਮਿਲਿਆ ਤਾਂ ਉਦੋਂ ਨੂੰ ਆਪਾਂ ਦੋ ਕੈਟੇਗਰੀਜ਼ ਰੱਖਾਂਗੇ, ਹੋਊਗੀ ਲੌਂਗ ਨੋਜ਼ ਕੈਟੇਗਰੀ, ਇੱਕ ਹੋਊਗੀ ਏਰੋਡਾਇਨਾਮਿਕ ਕੈਟੇਗਰੀ, ਹੈ ਨਾ। ਦੋ ਕੈਟੇਗਰੀਜ਼ ਹੋਣਗੀਆਂ। ਸੋ ਉਸ ਤੋਂ ਬਾਅਦ ਜੀ ਆਪਾਂ ਡਰੋਨ ਸ਼ਾਰਟਸ ਜਿਹੜੇ ਲਏ ਆ ਉਹ ਮੈਂ ਤੁਹਾਨੂੰ ਹੁਣ ਡਰੋਨ ਸ਼ਾਰਟਸ ਦਿਖਾਉਣਾ ਆ, ਤੁਸੀਂ ਦੱਸਿਓ ਮੈਨੂੰ ਵੀ ਤੁਹਾਨੂੰ ਵਧੀਆ ਲੱਗੇ ਕਿ ਨਹੀਂ। ਆ ਜਾਓ ਜੀ।
अज दे मीट एंड ग्रीट दी तुहानू सब तो बेस्ट चीज़ दिखाउणा जी, वह हैगा जी साढ़े केटरिंग वाले वीर जी मेहरा साहब का भंगड़ा देखने लिए तैयार हो जाओ। आओ देख लिया जी मेहरा साहब ने ड्रोन ड्रोन आ चक आओ बन गई गल। सो बाबे हुण वीडियो थोड़ी लंबी हो रही थी तो आप रोटी पानी तक प्रोग्राम जिहड़ा हैगा इस वीडियो दे विच लै लिया हैगा लंच तक, तो मुड़ के उस तो बाद आप लंच तो बाद जिदा कल भी गड्डिया कुछ चलिया गई पांच एक ट्रक मैं लगता चार पांच ट्रक चले गए सी, तो उस तो बाद जी फिर आप राइड आउट की हैगी है थोड़ा जिहा राइड की है लाइक अराउंड द ब्लाक है ना, तो वह आप वीडियो बनाई सी बहुत वधिया शॉट्स आए हैगे वह भी मैं कलू इदा करते हूँ नैक्सट पार्ट के मैं ऐड करूँगा। ਅਤੇ ਨਾਲੇ ਜਿਹੜਾ ਮੁੰਡੇ ਕਹਿੰਦੇ ਸੀ ਵੀ ਭੰਗੜਾ ਦੇਖਣਾ ਹੈਗਾ ਮੁੰਡੇ ਦਾ ਉਹ ਭੰਗੜਾ ਜਿਹੜਾ ਰਾਤ ਨੂੰ ਪਾਇਆ ਸੀਗਾ ਅਤੇ ਉਹ ਵੀ ਮੈਂ ਜਿਹੜਾ ਹੈਗਾ ਨੈਕਸਟ ਪਾਰਟ ਦੇ ਵਿੱਚ ਐਡ ਕਰੂੰਗਾ ਜੀ, ਅਤੇ ਹੋਪਫੁਲੀ ਨੈਕਸਟ ਪਾਰਟ ਜਿਹੜਾ ਆ ਮੈਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਅਪਲੋਡ ਕਰ ਦੂੰਗਾ, ਅਤੇ ਫਿਰ ਅੱਜ ਲਈ ਮੈਂ ਕਹਿੰਦਾ ਇੰਨਾ ਹੀ ਬਹੁਤ ਹੈ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਸਤਿ ਸ਼੍ਰੀ ਅਕਾਲ ਜੀ ਅਤੇ ਰੱਬ ਰੱਖਾ ਅਤੇ ਜੁੜੇ ਰਹੋ ਸਾਡੇ ਨਾਲ। ਅਤੇ ਬਾਕੀ ਇੱਕ ਗੱਲ ਹੋਰ, ਆਪਣੇ ਜਿਹੜੇ ਜਿਹੜੇ ਵੀਰ ਕਹਿੰਦੇ ਆ ਵੀ ਸਾਨੂੰ ਯਾਰ ਇਨਵਾਈਟ ਨਹੀਂ ਕੀਤਾ ਤੁਸੀਂ ਜਾਂ ਸਾਡੇ ਕੋਲ ਵੀ ਟਰੱਕ ਹੈਗੇ ਲੌਂਗ ਨੂੰ ਸਾਨੂੰ ਦੱਸਿਆ ਨਹੀਂ ਜਾਂ ਕੁਛ ਵੀ, ਪਹਿਲੇ ਨੰਬਰ 'ਤੇ ਤਾਂ ਉਹਨਾਂ ਤੋਂ ਸੌਰੀ, ਦੂਜੇ ਨੰਬਰ 'ਤੇ ਯਾਰ ਇਹ ਇਵੈਂਟ ਜਿਹੜਾ ਸੀਗਾ ਐਡ ਕੀ ਸਿਰਫ ਜਿਹੜੇ ਨੋਨ ਬੰਦੇ ਸੀਗੇ ਆਪਾਂ ਨੂੰ ਖਾਸ ਚੰਗੀ ਤਰ੍ਹਾਂ ਜਾਣਦੇ ਸੀ ਉਹਨਾਂ ਵਾਸ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਅਤੇ ਹੋਪਫੁਲੀ ਨੈਕਸਟ ਜਿਹੜਾ ਹੋਊਗਾ ਆਪਣਾ ਈਵੈਂਟ ਹੈ ਨਾ ਉਹਦੇ ਵਿੱਚ ਖੁੱਲ੍ਹਾ ਸੱਦਾ ਹੋਊਗਾ ਜੀ ਸਾਰੇ ਲੌਂਗ ਨੋਸ ਟਰੱਕਸ ਨੂੰ, ਅਤੇ ਸਪੈਕਟੇਟਰਸ ਨੂੰ ਵੀ ਖੁੱਲ੍ਹਾ ਸੱਦਾ ਹੋਊਗਾ, ਅਤੇ ਜਿਹੜੇ ਜਿਹੜੇ ਵੀਰ ਮੇਰੇ ਸਾਡੇ ਨਾਲ ਜੁੜਨਾ ਚਾਹੁੰਦੇ ਆ ਹੈ ਨਾ ਅਤੇ ਚਾਹੁੰਦੇ ਆ ਵੀ ਹਾਂਜੀ ਆਪਾਂ ਇਕੱਠੇ ਸ਼ੁਗਲ ਮੇਲਾ ਕਰੀਏ ਕਿਤੇ ਰਲ ਮਿਲ ਕੇ ਫਿਰ ਦੁਬਾਰਾ, ਅਤੇ ਉਹ ਜ਼ਰੂਰ ਮੈਨੂੰ ਮੈਸੇਜ ਕਰਿਓ, ਮੈਨੂੰ ਕਰ ਲਿਓ, ਰਾਜੇ ਬਾਈ ਨੂੰ ਕਰ ਲਿਓ, ਬੱਲੀ ਬਾਈ ਕੈਨੇਡਾ ਤੋਂ ਉਹਨਾਂ ਨੂੰ ਕਰ ਲਿਓ, ਅਤੇ ਮੈਸੇਜ ਜ਼ਰੂਰ ਕਰਿਓ, ਅਤੇ ਫਿਰ ਮਿਲਦੇ ਹਾਂ ਜੀ ਅਗਲੇ ਬਲਾਗ ਦੇ ਵਿੱਚ ਸੈਕਿੰਡ ਪਾਰਟ ਦੇ ਵਿੱਚ ਛੇਤੀ, ਅਤੇ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।